ਐ ਵਾ ਤੁਰਦਾ ਐ ਆ ਬੋਲ मगरों टायर ਵੱਡੇ होणगे ਤਾਂ ਵੀ ਚੱਲ ਜੇ ਕਾਰ ਚੱਲ ਜੂਗਾ ਜੀ ਹਨਾ ਤੇ ਕਿਹੜੇ ਆ 14 ਵਾਲੇ ਹੁਣ 13 ਬਾਈ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਜੀ ਵਧੀਆ ਜੀ ਕਿਹੜਾ ਪਿੰਡ ਬਾਈ ਜੀ ਆਪਣਾ ਪਿੰਡ ਭੁੱਲ ਜੀ ਕੀ ਨਾਂ ਸ਼ੁਭ ਨਾਮ ਕੀ ਹੈ ਜੀ ਸੁਖਜੀਤ ਸਿੰਘ ਸੁਰਜੀਤ ਜੀ ਤੁਸੀਂ VST ਟਰੈਕਟਰ ਚਲਾਇਆ ਜੀ ਕਿਵੇਂ ਲੱਗਿਆ ਟਰੈਕਟਰ ਵਧੀਆ ਜੀ ਚਲੋ ਜਿਵੇਂ 855 ਤੁਸੀਂ ਚਲਾਉਂਦੇ ਜੀ 855 ਤੁਹਾਡਾ ਹਾਂਜੀ ਹਾਂਜੀ ਠੀਕ ਹੈ ਜੀ ਸੇਮ ਹੀ ਲੱਗਿਆ ਮੈਨੂੰ ਤਾਂ ਜੀ ਕੋਈ ਠੀਕ ਫਰਕ ਨਹੀਂ ਠੀਕ ਹੈ ਜਿਵੇਂ ਉਹਦੀ ਹਸ ਪਾਵਰ ਘੱਟ ਆ ਹਾਂਜੀ ਹਾਂਜੀ ਵਧੀਆ ਚੱਲਣ ਚ ਵਧੀਆ ਇੰਜਣ ਆ ਠੀਕ ਹੈ ਜੀ ਬਸ ਜੀ ਉਹਦੇ ਟਾਇਰ ਵੱਡੇ ਪੈਣ ਤਾਂ ਵੀ ਬਹੁਤ ਵਧੀਆ ਚੱਲਦਾ ਠੀਕ ਹੈ ਠੀਕ ਹੈ ਠੀਕ ਹੈ ਮੇਰੇ ਹਿਸਾਬ ਨਾਲ ਕੋਈ ਇੰਜਣ ਦੀ ਕੋਈ ਦਬਨ ਵਾਲੀ ਕੋਈ ਧੂਆਂ ਕੋਈ ਡੀਜ਼ਲ ਵੀ ਸਹੀ ਠੀਕ ਹੈ ਜੀ ਠੀਕ ਹੈ ਟਰੈਕਟਰ ਕੁੱਲ ਮਿਲਾ ਕੇ ਆਪਾਂ ਨੂੰ ਤਾਂ ਜੇ ਜੱਟ ਭਰਾਵਾਂ ਜ਼ਿਮੀਂਦਾਰਾਂ ਨੂੰ ਕੀ ਸੁਜੈਸਟ ਕਰਦੇ ਹੋ ਟਰੈਕਟਰ ਲੈਣ ਬਾਰੇ ਪਤਾ ਨਹੀਂ ਨਵੀਂ ਚੀਜ਼ ਲਓ ਜਿਵੇਂ ਜੌਂਡੀਆ ਪਹਿਲਾਂ ਨਵਾਂ ਆਇਆ ਸੀ ਨਵੇਂ ਲੋਕਾਂ ਨੇ ਕੀ ਚੱਲੂ ਤੇ ਅੱਜ ਕੱਲ੍ਹ ਵੇਖ ਲਓ ਮਾਰਕੀਟ ਨਵੀਂ ਚੀਜ਼ ਜਿਹੜੀ ਬਣੀ ਉਹਦੀ ਨਵੀਂ ਤਕਨੀਕ ਇੱਕ ਨਵੀਂ ਕਾਫੀ ਚੀਜ਼ਾਂ ਚੇਂਜ ਹੈ ਠੀਕ ਹੈ ਵਧੀਆ ਚੱਲੂ ਚਲੋ ਧੰਨਵਾਦ ਨਵਾਂ ਕੋਟਾ